जी राजवीर मेरे नाल जुड़ चुके हैं। तो राजवीर दसो की है सिचुएशन चल रही है एप्लीकेशन दी, किस तरह अप्लाई किया, की तुसी प्रॉब्लम चल चलती सी एप्लीकेशन विच? सर अप्लाई किया सी सितंबर 2020 च। जी उस तो बाद सर मेडिकल पहला तो अपडेट हो गया सी फरवरी एंड रिव्यू दे विच फाइल उदो ही आ गई सी। उस तो बाद कोई रिस्पांस नहीं आया 6-8 मंथ। फिर मेडिकल भी एक्सपायर हो गया। फिर असी दोबारा मेडिकल करवाया सितंबर दे विच, आई थिंक अक्टूबर च। फिर इन्होंने मेल पाई इमीग्रेशन मेडिकल अपडेट दी, उन्होंने नाल दी नाल ही अपडेट कर दिता। फिर सानू थोड़ी होप है गई सी कि चल वीजा आ जाऊगा, मेडिकल भी अपडेट हो गया, दोबारा हो गया, इदा वैसे हुंदा नहीं, बट होया नहीं। फिर 3-4 मंथ लग गए, 4-5 मंथ लग गए, उस तो बाद हुण वीजा आया। जी पहली पहली जो जिहड़ी रिफ्यूजल आई है कनाडा वीजे दी, फर्स्ट फर्स्ट टाइम रिफ्यूजल, उहदे विच इन्हां ने काफी ऑब्जेक्शन लाए सी कि भी इन्हां कोल फंड्स नहीं है, पूरे प्रूफ ऑफ फंड्स या बहुत बड़ा जिहड़ा एग्रीकल्चर डिपॉजिट वाला शो कीता है इन्हां ने, इस तरह दा लाया सी ना इन्हां ने। हाँ जी डू यू रिमेंबर? नहीं तुहानूं याद नहीं शायद। मनवीर सिंह लाइन ते आ चुके हैं। मनवीर सिंह तुहाडा म्यूट चल रहा है मेरे ख्याल, शायद म्यूट तुसीं हटा लो अपने आप नूं। जी सर। हाँ ते की लाए सी ऑब्जेक्शन मनवीर सिंह के अपना, के तुहाडी इनकम पूरी नहीं है या बहुत बड़े डिपॉजिट शो हो गए बैंक दे अकाउंट विच, इज दैट राइट? जी सर, वो मेरे जन कि जितना मेरे एग्रीकल्चर दा सी ना, ते वो फिर डायरेक्ट जिदा आड़ती है डायरेक्ट डिपॉजिट कर देता है, फिर वो भी इशू है सी। पर वो भी आप चलो जे फॉर्म वगैरह लाए सी, ट्रांजेक्शन दसती है कि आ साड़ी इतों आई है, शायद उन्होंने जी इस चीज़ बिलीव नहीं किया कि कितों आया जा किवें किया। और बारे में जाने के सैकेंड एप्लीकेशन के फिर उन्होंने जस्टिफाई किया सी आप। जस्टिफाई किया नाल नाल लोकां दी एप्लीकेशन सक्सेसफुल हो रही सी, तुहाडे जिहड़े तुसीं कहिंदे सी फ्रेंड दी हो गई, फलाने दी हो गई, ग्रुप च जिहड़े शो करदे सी हो गई, तुसीं भी मेरे ख्याल काफी मतलब के सबर तुसीं लूज करदे सी, पेशेंट तुहाडा जा रहा सी कि किवें हो रहा, हर एक दे वीजे लगदे नहीं, तुहाडे लग नहीं रहे। वो कड़ी याद करो कि भी किस तरह हो रहा सी, तुसीं कहते फाइल विड्रॉ कर दो, उन्हें चेंज कर देना, आपां कुछ कुछ कर देना। सर मैं ते अपने वालों पेशेंस बहुत रखता सी, लेकिन मेरे जो मिसेज है पेशेंस जन के एक टाइम भी बहुत हो गया सी, ते इस चक्कर दे विच ना भी पता नहीं कुछ बनना है कि नहीं बनना है, कि स्टडी परमिट करता जा रहे सी अगे, ते जी कुछ होप नहीं सी दिख रही, ते इसी चक्कर दे विच तां भी नहीं शायद सुपना जो हो पूरा नहीं होना, तां करके भी चलो विदड्रॉ करवा रहन दिंदे आ भी चलो इत्थे ही सैटल हो जाऊगा। जी ਤੇ ਮੁਸ਼ਕਲਾਂ ਡੇ ਬਾਈ ਡੇ ਕ੍ਰੀਏਟ ਹੋ ਜਾ ਰਹੇ ਵਧਦੀਆਂ ਜਾ ਰਹੀਆਂ ਸੀ, ਤਾਂ ਕਰਕੇ ਚਲੋ ਤਾਂ ਕਰਕੇ ਜੀ ਆ ਸਕਰੀਨ ਤੇ ਰਾਜਵੀਰ ਤੁਹਾਡਾ ਜਿਹੜਾ ਹੈ ਲੈਟਰ ਹੈ, ਜਿਹੜੇ ਲੈਟਰ ਦੀ ਗੱਲ ਕਰਦੇ ਤੁਸੀਂ, ਮਾਰਚ 21 ਆ ਜਾਏ, ਤੇ ਮਨਵੀਰ ਸਿੰਘ ਨਾਮ ਲਿਖਿਆ ਹੈ, ਪਾਸਪੋਰਟ ਰਿਕੁਐਸਟ ਲਿਖੀ ਹੈ ਕਿ ਰਿਕਵਾਇਰ ਪਾਸਪੋਰਟ ਦੇ ਦਿਓ। ਇਹੀ ਲੈਟਰ ਦੀ ਉਡੀਕ ਹੁੰਦੀ ਹੈ ਹਰੇਕ ਨੂੰ, ਤੇ ਇਹ ਲੈਟਰ ਨਾਲ ਆ ਗਿਆ ਸਕਰੀਨ ਤੇ, ਨਜ਼ਰ ਆ ਰਿਹਾ ਹੈ? ਸਰ सो मच थैंक यू सर, सो मच थैंक यू वाहिगुरु, गुरु रामदास पातशाह। अरदासां तुसीं कीती है ते तुहाडी अरदास कबूल हो गई है, वैसे मतलब अज ही तुसीं मेरे ख्याल तुसीं कह रहे सी शायद तुसीं गए, शायद अरदास करन गए या प्रसाद करन गए सी शायद। हाँ जी सर, मैं वही कह रहा था कि मैं गुरुद्वारा साहब गया सी, मॉर्निंग गया, दोपहर टाइम भी गया, बस अगे तो भी चलो परमात्मा दे आई डंग चा जे। अज इन्ना ही मन दुखी सी ना भी बहुत ही, परमात्मा अज ही आ जे बस, वीजा अज ही ते अज ही आ जे, ते परमात्मा शायद दिलों सुनदा परमात्मा, दिलों परमात्मा ने सुन ली उस टाइम। हाँ जी, राजवीर राजवीर खुश हो तुसी? तो जी मेरे ख्याल इसे मेरे ख्याल है कि पिछले आई थिंक जनवरी या फरवरी भी अपडेटेड तो अपडेट किया सी कि भी तुसी ओ स्टडी परमिट एक्सटेंड हो गया हाँ है। जी सर, जनवरी च कीता सी। जनवरी, सो जनवरी दिस इज मार्च, अबाउट 2 महीने लगे उन्हें अपडेट करके, उन्होंने रिव्यू करते करते, सो इन रिक्वेस्ट आ चुकी है। पासपोर्ट अपना तैयार करो, पासपोर्ट जमा करो, सर वीजा वीजा लो। असी ते बड़े चंद तैयार करके रखे हो कि कदों साडे कोल मंगण, आई नो आई नो पर चलो महाराज दी कृपा नाल वो भी घड़ी आ गई। या बस सर उही मैं ते राजवीर ने ही कहने पे जिद्दन होना वा एक एक सेकेंड ही लगना, मिनट दे विच सब कुछ हो जाना वा, बस थोड़ी पेशेंस ही लोड है। पर चलो टाइम भी करके एक पार्टनर तो दूर हो के रहना वो बड़ा औखा है, ते चलो मैं बस ओद भी
मैं बस एक गल तुहानू बस कहनी सी, हाथ जोड़ के बेनती है कि बाकी नू भी कि भाई पेशेंस ना लूज करो, सबर ना तुसी अपना गवाओ, क्योंकि अज अगर तुसी आई फाइल तुसी विड्रॉ करन दी सोच रहे सी, अगर जे फाइल तुहाडी विड्रॉ हुई हुंदी अज ते ए तुहानू देखन नू मिलना सी, फिर की करदे तुसी? देन यू हैव टू स्टार्ट ऑल ओवर, या जो भी कुछ तुसी करदे, या वर्क परमिट दे बाद, या नौकरी करदे फिर करदे, फिर पता नहीं कदों तक तुहाडी जिहड़ी एक ਸਕਸੈਸ ਕਦੋਂ ਮਿਲਣੀ ਸੀ ਕੁਛ ਨਹੀਂ ਪਤਾ ਕਿਸੇ ਨੂੰ ਕੀ ਹੋਣਾ ਸੀ। ਸੋ ਇਸ ਕਰਕੇ ਨਾ ਸਰ ਹੋ ਸਕਦਾ ਜੇ ਫਾਈਲ ਵਿਦਡਰਾਅ ਕਦੋਂ ਬਾਹਰ ਵਿੱਚ ਇਸ ਚੀਜ਼ ਬਾਰੇ ਵੀ ਬਾਜੋ ਹੋਣਾ ਵੀ ਹੋਣਾ ਵੀ ਇੱਕ ਨਹੀਂ ਹੋਣਾ, ਹੋ ਸਕਦਾ ਵੀ ਇਹ ਚੀਜ਼ ਨਾ ਹੀ ਛੱਡ ਹੀ ਦਿੰਦੇ ਵੀ ਨਹੀਂ ਸਾਡੀ ਕਿਸਮਤ ਦੇ ਵਿੱਚ ਨਹੀਂ, ਹੋ ਸਕਦਾ ਕਿਸਮਤ ਤੇ ਡਿਪੈਂਡ ਹੋ ਜਾਂਦੇ ਜੀ। ਤੇ ਚਲੋ ਜਿੰਨਾ ਵੀ ਹੋ ਗਿਆ ਵੇਟ ਕਰ ਪੇਸ਼ੈਂਸ ਰੱਖ ਰੱਖ ਕੇ ਮੈਂ ਸੁਖਮਨ ਭਾਜੀ ਨੂੰ ਵੀ ਫੋਨ ਕਰਦੇ ਰਹਿਣਾ, ਉਹਨਾਂ ਦਾ ਵੀ ਥੈਂਕ ਯੂ ਬਹੁਤ ਬਹੁਤ ਵੀ ਜਿਹਦੇ ਨਾਲ ਮੇਰੀ ਗੱਲ ਹੋ ਰਹੀ ਸੀ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸ਼ੁਕਰੀਆ। ਉਹਨਾਂ ਜਦੋਂ ਮੈਂ ਕਾਲ ਕਰਨੀ ਜੇ ਨਾ ਕਾਲ ਚੱਕਣੀ ਉਹਨਾਂ ਦੀ ਬੈਕ ਕਾਲ ਆ ਜਾਣੀ ਕਿ ਹਾਂ ਮਨਵੀਰ ਕੀ ਗੱਲ ਹੈ ਕਿੱਦਾਂ, ਉਹਨਾਂ ਵੀ ਕਹਿਣਾ ਵਾ, ਉਹਨਾਂ ਕਹਿਣਾ ਵੀ ਮੇਰੀ ਰਾਜਵੀਰ ਨਾਲ ਗੱਲ ਕਰੋ, ਕੋਈ ਨਹੀਂ ਮੈਂ ਰਾਜਵੀਰ ਨਾਲ ਗੱਲ ਕਰਦਾ, ਤੇ ਇੱਕ ਫੈਮਿਲੀ ਦੇ ਤਰ੍ਹਾਂ ਉਹਨਾਂ ਵੀ ਸਾਡਾ। ਤੁਸੀਂ ਰਾਜਵੀਰ ਇਸ ਵਕਤ ਕੈਨੇਡਾ ਬੈਠੀ ਹੈ, ਰਾਜਵੀਰ ਨੂੰ ਨੌਲੇਜ ਹੈ, ਰਾਜਵੀਰ ਨੂੰ ਐਕਸਪੀਰੀਅੰਸ ਹੋਏਗਾ ਦੂਸਰੇ ਇਮੀਗ੍ਰੇਸ਼ਨ ਕੰਸਲਟੈਂਟ ਜਾਂ ਲੋਇਰਸ ਨੂੰ ਡੀਲ ਕਰਨ ਦਾ, ਸ਼ਾਇਦ ਤੁਹਾਡੇ ਪੁਰਾਣੇ ਕੰਸਲਟੈਂਟ ਜਿਹੜਾ ਤੁਸੀਂ ਕਿਹਾ ਪਹਿਲਾਂ ਪਹਿਲਾਂ ਵੀ ICCRC ਕੰਸਲਟੈਂਟ ਨਾਲ ਤੁਸੀਂ ਡੀਲ ਕਰ ਚੁੱਕੇ ਹੋ। ਰਾਜਵੀਰ ਮੈਨੂੰ ਇਹ ਦੱਸੋ ਕਿ ਵੀ ਤੁਸੀਂ ਜਦ ਕਿਸੇ ਵੀ ਕੈਨੇਡੀਅਨ ਕੈਨੇਡਾ ਬੇਸਡ ਕੋਈ ਕੰਸਲਟੈਂਟ ਨੂੰ ਕਾਲ ਕਰਦੇ ਹੋ, ਤੁਹਾਡੀ ਕਾਲ ਸੁਣਦੇ ਹੈ ਇੱਕ ਮਿੰਟਾਂ 'ਚ ਕਿ ਨਹੀਂ, ਕਿ ਕਹਿੰਦੇ ਕਿ ਵੀ ਵੀ ਵਿਲ ਗੈਟ ਬੈਕ ਟੂ ਯੂ ਲੇਟਰ ਔਨ? ਨਹੀਂ ਸੁਣਦੇ, ਕੋਈ ਇੱਥੇ ਕੋਈ ਗੱਲ ਸੁਣਨ ਵਾਲਾ ਹੈ ਨਹੀਂ ਹੈ। ਦੇ ਆਲਵੇਜ਼ ਸੇ ਵੱਡੇ ਵੱਡੇ ਆਫਿਸ ਬਣਾ ਰੱਖੇ ਉਹਨਾਂ ਨੇ, ਮੋਹਰੇ ਉਹਨਾਂ ਨੇ ਰਿਸੈਪਸ਼ਨ ਲਾ ਰੱਖੀਆਂ ਜਾਂ ਸੈਕਟਰੀ ਲਾ ਰੱਖੀਆਂ ਕਿ ਪਲੀਜ਼ ਲੀਵ ਅ ਮੈਸੇਜ, ਵੀ ਵਿਲ ਗੈਟ ਬੈਕ ਟੂ ਯੂ। ਕੰਸਲਟੈਂਟ ਸਾਹਿਬ ਨੂੰ ਜਦ ਟਾਈਮ ਮਿਲੇਗਾ, ਟਾਈਮ ਤਾਂ ਮਿਲਦਾ ਜਦ ਪੈਸੇ ਲੈਣੇ ਹੁੰਦੇ ਐਕਚੁਅਲੀ, ਬਾਕੀ ਦੇਣ ਹਰ ਟਾਈਮ। ਸੋ ਫਿਰ ਕੋਈ ਪਰਸਨਲੀ ਉਸ ਚੀਜ਼ ਨੂੰ ਲੈਂਦਾ ਨਹੀਂ 24/7, ਮਤਲਬ ਇਹ ਨਹੀਂ ਕਿ ਤੁਸੀਂ ਰਾਤ ਨੂੰ, ਮਤਲਬ ਕਿ ਫੋਨ ਮੇਰੇ ਕੋਲ ਵੀ ਹੈ ਅਤੇ ਸੁਖਮਨ ਕੋਲ ਵੀ ਹੈ, ਜਦ ਵੀ ਮੈਸੇਜ ਆਏਗਾ ਰਾਤ ਨੂੰ ਜਾਂ ਸਵੇਰੇ ਟਾਈਮ, ਆਲ ਦਾ ਟਾਈਮ 24/7 ਤੁਹਾਡੇ ਮੈਸੇਜ ਐਕਸਚੇਂਜ ਹੋ ਰਹੇ ਹੈ। ਕੋਈ ਹੈ, ਮੈਂ ਵੀ ਕਈ ਲੋਇਰਸ ਨਾਲ ਮੈਂ ਕੰਮ ਕੀਤਾ, ਮੈਨੂੰ ਪਤਾ ਹੈ ਕਿ ਕੋਈ ਲੋਇਰ ਸ਼ਾਮ 4 ਵਜੇ ਬਾਅਦ 5 ਵਜੇ ਦਾ ਕੋਈ ਮੈਸੇਜ ਦਾ ਕੋਈ ਅਟੈਂਸ਼ਨ ਨਹੀਂ ਉਹਨਾਂ ਦੀ, ਕੋਈ ਗੱਲ ਨਹੀਂ ਕਰਦਾ। ਮੈਂ ਤਾਂ ਇਹੀ, ਮੈਂ ਮੇਰੇ ਨੌ ਹੈਗੇ ਫਰੈਂਡ ਹੀ ਆ ਮੇਰਾ, ਮੈਨੂੰ ਮਿਊਟ ਹੋ ਗਈ ਆਵਾਜ਼, ਮੈਂ ਆ ਰਹੀ ਮੇਰੀ ਆਵਾਜ਼? ਹਾਂ ਠੀਕ ਹੈ। ਤੇ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ, ਯਾਨੀ ਕਿ ਉਹਨਾਂ ਨੇ ਆਪਣੇ ਟੋਰਾਂਟੋ ਦੇ ਵਿੱਚ ਜਾਂ ਆਪਣੀ ਇਮੀਗ੍ਰੇਸ਼ਨ ਵਾਲੇ ਉਹਨਾਂ ਕੀਤੀ ਸੀ, ਬਾਅਦ ਵਿੱਚ ਉਹਨਾਂ ਸ਼ਾਇਦ ਉਹਨਾਂ ਦੀ ਕੂਲ ਇਸ ਕਾਲ ਇਸ ਤਰ੍ਹਾਂ ਕਰਦੇ ਵੀ ਕਹਿੰਦੇ ਵੀ ਜਦੋਂ ਤੁਹਾਡੀ ਫਾਈਲ 'ਤੇ ਅਪਡੇਸ਼ਨ ਆਊਗੀ ਨਾ, ਅਸੀਂ ਤੁਹਾਨੂੰ ਦੱਸ ਦਾਂਗੇ ਬਾਰ ਬਾਰ ਸਾਨੂੰ ਕਾਲ ਨਾ ਕਰੋ। ਤੇ ਉਹ ਕਹਿੰਦੇ ਵੀ ਤੁਹਾਡਾ, ਉਹਨਾਂ ਨੂੰ ਪਤਾ ਵੀ ਮੈਨੂੰ ਇਹਨਾਂ ਦੀ ਅੰਮ੍ਰਿਤਸਰ ਕੋਲੋਂ ਫਾਈਲ ਲੱਗੀ ਆ, ਮੈਨੂੰ ਕਹਿੰਦੇ ਵੀ ਉਹ ਤਾਂ ਮਹਿੰਗੀ ਆ। ਮੈਂ ਕਿਹਾ ਵੀ ਇਹ, ਮੈਂ ਤਾਂ ਉਹਨਾਂ ਨੂੰ ਇੱਕ ਹੀ ਕਹਿਣਾ ਵੀ ਚਲੋ ਠੀਕ ਹੈ ਮਹਿੰਗੀ ਆ, ਪਰ ਉਹਨਾਂ ਨਾਲ ਇੱਕ ਪ੍ਰੋਫੈਸ਼ਨ ਆ, ਉਹਨਾਂ ਦੇ ਆਪਣੇ ਯਾਨੀ ਕਿ ਪ੍ਰੋਫੈਸ਼ਨ ਦੇ ਅਕੋਰਡਿੰਗ ਯਾਨੀ ਕਿ ਚਾਰਜ ਕਰਦੇ ਆ। ਤੇ ਮੈਂ ਵੀ ਜਦੋਂ ਆਪਾਂ ਕਿਤੇ ਵੀ US ਦੇ ਵਗੈਰਾ ਡੌਂਕੀ ਕਰਦੇ, ਉੱਥੇ 25-30 ਲੱਖ ਇੱਕ ਸੁੱਟ ਦਿੰਦੇ ਆ ਨਾ, ਇੱਕ ਜਾਨ ਜੋਖਮ ਦੇ ਵਿੱਚ ਪਾ ਕੇ, ਇਹਦੇ ਨਾਲ ਜਾਣਾ ਕਿ ਇੱਕ ਵਧੀਆ ਸਰਵਿਸ ਲੈਣ ਵਾਸਤੇ ਮੈਂ ਵੱਧ ਵੀ ਪੇ ਕਰਾਂਗੇ, ਕੋਈ ਗੱਲ ਨਹੀਂ ਵਧੀਆ। ਕਿਉਂਕਿ ਮੈਂ ਕਿਹਾ ਮੇਰੇ ਨਾਲ ਇੱਦਾਂ ਹੋ ਚੁੱਕਾ ਹੈ ਵੀ ਰਾਜਵੀਰ ਦੀ ਫਾਈਲ ਦੇ ਵਿੱਚ ਉਹਨੂੰ ਆਸਟ੍ਰੇਲੀਆ ਹਾਈਡ ਕਰਤਾ ਸੀ, ਇੱਕ ਯਾਨੀ ਕਿ ਇੱਕ ਤਲਵਾਰ ਲਟਕ ਗਈ ਸੀ, ਵੀ ਪਤਾ ਨਹੀਂ ਵੀ ਕੀ ਹੋ ਸਕਦਾ ਵੀ ਅਸੀਂ ਬੈਨ ਵੀ ਹੋ ਸਕਦੇ ਇਹ ਚੀਜ਼ ਲਈ। ਅੱਛਾ, ਤੁਸੀਂ ਉਸ ਕੰਸਲਟੈਂਟ ਨੇ, ਉਸ ਕੰਸਲਟੈਂਟ ਨੇ ਮੇਰੇ ਬਾਰੇ ਕਿਹਾ ਕਿ ਮੈਂ ਮੇਰੀ ਫੀਸ ਮਹਿੰਗੀ ਹੈ, ਮੇਰੀ ਫੀਸ ਜ਼ਿਆਦਾ ਹੈ? ਸਰ ਉਹ ਯਾਨੀ ਕਿ ਫਰੈਂਡ ਸਰਕਲ ਦੇ ਵਿੱਚ, ਉਹ ਫਿਰ ਕੰਸਲਟੈਂਟ ਦੇ ਸਾਡੇ ਯਾਨੀ ਕਿ ਉਹ ਤੇ ਆਪਾਂ ਬਾਅਦ ਵਿੱਚ ਯਾਨੀ ਕਿ ਆਪਣੀ ਬਾਅਦ ਵਿੱਚ ਗੱਲਬਾਤ ਹੋਈ, ਉਹਦੇ ਫਾਈਲ ਪਹਿਲਾਂ ਕੀਤੀ ਸੀ ਐਪਲੀਕੇਸ਼ਨ ਦੀ, ਜੋ ਮੇਰੇ ਫਰੈਂਡ ਸਰਕਲ ਦੇ ਵਿੱਚ ਉਹ ਕਹਿੰਦੇ ਸੀ ਨਾ ਵੀ ਉਹ ਸਰ ਯਾਨੀ ਕਿ ਜ਼ਿਆਦਾ ਚਾਰਜ ਕਰਦੇ ਆ। ਜੀ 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 ਜੀ, ਚਲੋ ਕੋਈ ਗੱਲ ਨਹੀਂ, ਇਹ ਤੇ ਹੈ ਕਿ ਕੇਸ ਸਿਰੇ ਲੱਗਣਾ ਚਾਹੀਦਾ ਐਕਚੁਅਲੀ, ਸਕਸੈਸਫੁਲ ਹੋ ਜਾਏ ਕੋਈ ਚੱਕਰ ਨਹੀਂ। ਮੇਰੀ ਆਵਾਜ਼ ਆ ਰਹੀ ਤੁਹਾਨੂੰ ਰਾਜਵੀਰ? ਆਵਾਜ਼ ਆ ਰਹੀ ਹੈ? ਹਾਂਜੀ ਸਰ, ਆ ਰਹੀ ਆ ਰਹੀ। ਮੇਰੇ ਖਿਆਲ ਉਧਰ ਇੰਡੀਆ ਦਾ ਸਿਸਟਮ ਫ੍ਰੀਜ਼ ਹੋ ਗਿਆ ਸ਼ਾਇਦ ਹੈ। ਮਨਵੀਰ ਸਿੰਘ ਫ੍ਰੀਜ਼, ਹੈਲੋ। ਮੇਰੇ ਖਿਆਲ ਹੈ ਕਿ ਇੰਡੀਆ ਦਾ ਏਅਰਟੈਲ ਜਾਂ ਜੀਓ। ਮਨਵੀਰ ਤੁਸੀਂ ਆਪਣਾ ਵੀਡੀਓ, ਹਾਂ ਹੁਣ ਆ ਰਹੀ ਆਵਾਜ਼? ਜੀ ਸਰ, ਆ ਰਹੀ। ਜੀ ਜੀ ਜੀ, ਸੋ ਚਲੋ ਇਟਸ ਓਕੇ, ਜੋ ਹੋ ਗਿਆ ਹੋ ਗਿਆ। ਮੈਨੂੰ ਤਾਂ ਸਿਰਫ ਇੱਕ ਚੀਜ਼ ਦੀ ਫੀਲਿੰਗ ਅੱਜ ਇਹ ਹੈ ਕਿ ਵੀ ਆਈ ਨੋ ਕਿ ਤੁਸੀਂ ਕਾਹਲੀ ਕਾਹਲੀ ਵਿੱਚ, ਮਤਲਬ ਇਹ ਤੁਹਾਨੂੰ ਲੱਗ ਰਿਹਾ ਸੀ ਕਿ ਵੀ ਕਿਆ ਇਹਦੇ ਵਿੱਚ ਕੁਛ ਹੋ ਨਹੀਂ ਰਿਹਾ, 6 ਮਹੀਨੇ ਹੋ ਗਏ, 9 ਮਹੀਨੇ ਹੋ ਗਏ, ਤੇ ਆਪਾਂ ਕੇਸ ਨੂੰ ਵਿਦਡਰਾਅ ਕਰ ਦਈਏ, ਕਲੋਜ਼ ਅਪ ਕਰਕੇ, ਆਪਣਾ ਪੈਕਅਪ ਕਰਕੇ ਕੁਛ ਹੋਰ ਸੋਚੀਏ,
ਤੇ ਅੱਜ ਅਗਰ ਜੇ ਉਹ ਸਟੈਪ ਅਗਰ ਜੇ ਮੈਂ ਵੀ ਤੁਹਾਨੂੰ ਅਗਰ ਕਹਿੰਦਾ ਕਿ ਹਾਂ ਜੀ ਵਿਦਡਰਾਅ ਆਈ ਐਮ ਰੈਡੀ ਟੂ ਵਿਦਡਰਾਅ ਤੇ ਅੱਜ ਹੋਣਾ ਕੀ ਸੀ ਅੱਜ ਤੁਸੀਂ ਅੱਜ ਡਿਸਕਸ਼ਨ ਨਹੀਂ ਚੱਲਦਾ ਸੀ ਅੱਜ ਸਰ ਸ਼ਾਇਦ ਕੱਲ ਹੀ ਕਿਹਾ ਸੀ ਸੁਖਮਨ ਭਾਈ ਨੇ ਸੈਕਿੰਡ ਟਾਈਮ ਕਿਹਾ ਸੀ ਪਹਿਲਾਂ ਵੀ ਕਿਹਾ ਜਦੋਂ ਪਹਿਲਾਂ ਵੀ ਕਿਹਾ ਸੀ ਤੇ ਉਦੋਂ ਵੀ ਸੁਖਮਨ ਭਾਈ ਨੇ ਕਾਲ ਕੀਤੀ ਵੀ ਨਹੀਂ ਮਨਵੀਰ ਇੱਦਾਂ ਨਹੀਂ ਕਰਨਾ ਚਾਹੀਦਾ ਚਲੋ ਥੋੜੀ ਪੇਸ਼ੈਂਸ ਦੀ ਲੋੜ ਹੈ ਜਾਨੀ ਕਿ ਟਾਈਮ ਹੀ ਇੱਦਾਂ ਚੱਲ ਰਿਹਾ ਵੀ ਆਪਣੇ ਕਿਸੇ ਦੀ ਵੱਸ ਦੀ ਗੱਲ ਨਹੀਂ ਹੈ ਵੀ ਟਾਈਮ ਹੀ ਕੋਵਿਡ ਦੇ ਚੱਕਰ ਦੇ ਵਿੱਚ ਇੱਦਾਂ ਚੱਲ ਰਿਹਾ ਵੀ ਨਹੀਂ ਤੇ ਚਲੋ ਆਮ ਜੋ ਨੋਰਮਲ ਟਾਈਮ ਸੀ ਵੀ 2-3 ਮਹੀਨੇ ਵਿੱਚ ਰਿਜ਼ਲਟ ਆ ਜਾਂਦਾ ਸੀ ਵੀ ਜੇ ਕਿਤੇ ਇੰਟਰਵਿਊ ਹੋਣੀ ਤਾਂ ਵੀ ਰਿਜ਼ਲਟ ਆ ਜਾਂਦਾ ਸੀ ਵੀ ਟਾਈਮ ਇੱਦਾਂ ਦਾ ਥੋੜਾ ਪੇਸ਼ੈਂਸ ਰੱਖੋ ਪਰ ਹੁਣ ਨਾ 1 ਵੀਕ ਤੋਂ ਇੱਦਾਂ ਹੀ ਹੋ ਰਿਹਾ ਸੀ ਕੱਲ ਫਿਰ ਹਾਰ ਗਏ ਸੁਖਮਨ ਭਾਈ ਨੇ ਫੋਨ ਕਾਲ ਕੀਤੀ ਵੀ ਸਰ ਫਾਈਲ ਕਰਵਾ ਦਿਓ ਵੀ ਜਾਨੀ ਕਿ ਨਹੀਂ ਮੁਸ਼ਕਲ ਲੱਗਦਾ ਤੇ ਚਲੋ ਫਿਰ ਵੀ ਉਹਨਾਂ ਦੀ ਅੱਜ ਮਾਰਨਿੰਗ ਕਾਲ ਆਈ ਸੀ ਮੈਨੂੰ ਤੇ ਕਹਿੰਦੇ ਵੀ ਮਨਵੀਰ ਕਿੱਦਾਂ ਕਰਨੀ ਆ ਤੇ ਮੈਂ ਕਿਹਾ ਸਰ ਚਲੋ ਵੇਟ ਕਰ ਲੈਂਦੇ ਥੋੜੀ ਜਿਹੀ ਹੋਰ ਤੇ ਚਲੋ ਪ੍ਰਮਾਤਮਾ ਨੇ ਦੁਪਹਿਰੇ ਸੁਣ ਲਈ ਜੇ ਮੈਂ ਉਦੋਂ ਹੋ ਸਕਦਾ ਉਦੋਂ ਕਹਿ ਦਿੰਦਾ ਵੀ ਹਾਂ ਠੀਕ ਹੈ ਸਰ ਕਰ ਦਿਓ ਤੇ ਬਹੁਤ ਬਹੁਤ ਵੱਡਾ ਬਚਾਅ ਹੋ ਗਿਆ ਬਹੁਤ ਵੱਡਾ ਇੱਕ ਬਚਾਅ ਹੋ ਗਿਆ ਤੇ ਆਈ ਐਮ ਰੀਅਲੀ ਥੈਂਕਫੁਲ ਦੈਟ ਵੀ ਵੈਂਟ ਥਰੂ ਐਕਚੁਅਲੀ ਅਸੀਂ ਵੀ ਕਿਉਂਕਿ ਅਗਰ ਜੇ ਪੇਸ਼ੈਂਸ ਲੋ ਕਿਉਂਕਿ ਦੇਖੋ ਦੇਖੋ ਇਸ ਤਰ੍ਹਾਂ ਮੇਰੀ ਤਾਂ ਸਰਵਿਸ ਜੋ ਸਾਡਾ ਜਿਹੜਾ ਕੰਟਰੈਕਟ ਹੈ ਅਸੀਂ ਤਾਂ ਚਾਹੁੰਦੇ ਹਾਂ ਕਿ ਵੀ ਤੁਹਾਡਾ ਵੀਜ਼ਾ ਲੱਗ ਜਾਏ ਕਿਉਂਕਿ ਅਗਰ ਭਾਵੇਂ ਰਿਫਿਊਜ਼ ਹੋ ਗਿਆ ਇੱਕ ਵਾਰ 2 ਵਾਰ 3 ਵਾਰ ਆਈ ਕੈਨ ਗੋ ਮਲਟੀਪਲ ਟਾਈਮਸ 3-4 ਟਾਈਮਸ ਐਸ ਮਚ ਐਸ ਪੋਸੀਬਲ ਜਦ ਤੱਕ ਤੁਹਾਡੇ ਜਿਹੜੇ ਪਰਮਿਟ ਚੱਲ ਰਹੇ ਆ ਸਟੱਡੀ ਪਰਮਿਟ ਵਰਕ ਪਰਮਿਟ ਚੱਲ ਰਹੇ ਮੈਂ ਤਾਂ ਉਹਨੂੰ ਜਿੰਨੀ ਵਾਰ ਵੀ ਗੁੰਜਾਇਸ਼ ਹੈ ਉਹਨੂੰ ਮੈਂ ਵਾਰ ਵਾਰ ਮੈਂ ਮੈਨੂੰ ਕਰਨ 'ਚ ਕੋਈ ਪ੍ਰੋਬਲਮ ਨਹੀਂ ਹੈ ਅਨਲੈਸ ਕਿ ਤੁਸੀਂ ਇੱਕ ਪੇਸ਼ੈਂਸ ਲੂਜ਼ ਕਰ ਜਾਓ ਬਟ ਦੈਟਸ ਓਕੇ ਐਵਰੀਥਿੰਗ ਇਜ਼ ਫਾਸਟ ਹੁਣ ਪਾਸਪੋਰਟ ਰਿਕੁਐਸਟ ਆ ਗਈ ਹੈ ਤੁਸੀਂ ਆਪਣਾ ਕਰੋ ਜੀ ਸਰ ਹੋਪਫੁਲੀ ਵਿਦਿਨ ਅ ਮੰਥ ਮਹੀਨੇ ਵਿਦਿਨ ਅ ਮੰਥ ਡੇਢ ਮਹੀਨੇ ਤੱਕ ਤੁਸੀਂ ਮੇਰੇ ਖਿਆਲ ਮੋਂਟਰੀਅਲ 'ਤੇ ਨਜ਼ਰ ਆਓਗੇ ਆਈ ਐਮ ਜਸਟ ਹੋਪਿੰਗ ਟੂ ਸੀ ਕਿ ਵੀ ਉਹ ਤੁਹਾਨੂੰ ਜਦ ਮੋਂਟਰੀਅਲ ਏਅਰਪੋਰਟ ਤੁਹਾਨੂੰ ਲੈਣ ਜਾਏਗੀ ਜੇ ਟਿਮ ਹੋਟਲਸ ਦਾ ਕਾਫੀ ਦਾ ਕੱਪ ਤੁਹਾਡੇ ਕੋਲ ਹੋਏਗਾ ਸਾਹਮਣੇ ਤੁਸੀਂ ਦੇਖੋਗੇ ਵੈਲਕਮ ਟੂ ਕੈਨੇਡਾ ਉਹਦੇ ਵਿੱਚ ਫੀਲਿੰਗ ਕੀ ਹੋਏਗੀ ਇਟ ਇਜ਼ ਅ ਇਨਕ੍ਰੈਡੀਬਲ ਐਕਸਪੀਰੀਅੰਸ ਕਿ ਪਹਿਲੀ ਪਹਿਲੀ ਵਾਰ ਇਸ ਤਰ੍ਹਾਂ ਨਾ ਸਰ ਜਾਨੀ ਇੱਕ ਨਾ ਦੂਰ ਹੋਣ ਦੇ ਮੈਂ ਨਾ ਕਹਿ ਰਿਹਾ ਮੈਂ ਅੱਜ ਨਾ ਦੇਖ ਰਿਹਾ ਸੀ ਜਾਨੀ ਕਿ ਵੀ ਆਪ ਰਾਜਵੀਰ 25 ਦਸੰਬਰ 2019 ਨੂੰ ਗਈ ਨਹੀਂ ਸੀ ਨਾ ਗਈ ਸੀ ਜਾਨੀ ਕਿ ਤੇ ਅੱਜ ਇੱਕ ਪੋਸਟ ਹੀ ਦੇਖੀ ਸੀ ਮੈਂ ਇੰਸਟਾਗ੍ਰਾਮ ਤੇ ਉਹ ਜਾਨੀ ਕਿ ਆਪਸ ਵਿੱਚ ਕਪਲ ਮਿਲ ਰਹੇ ਸੀ ਉਹਨਾਂ ਪਾਇਆ ਸੀ ਵੀ ਜਾਨੀ ਕਿ 801 ਦਿਨ ਬਾਅਦ ਅਸੀਂ ਮਿਲੇ ਹਾਂ ਤੇ ਮੈਂ ਆਪਣਾ ਕੈਲਕੂਲੇਸ਼ਨ ਕਰਕੇ ਵੇਖੀ ਮੈਂ 818 ਦਿਨ ਹੋ ਗਏ ਅੱਜ ਜਾਨੀ ਕਿ ਸਾਨੂੰ ਦੂਰ ਹੋਇਆ ਇੱਕ ਦੂਜੇ ਨਾਲ ਤੇ ਕਿਤੇ ਪਰਮਾਤਮਾ ਸਾਡੀ ਸੁਣੂਗਾ ਤੇ ਉਹ ਸ਼ਾਇਦ 12-11-12 ਵਜੇ ਦੀ ਗੱਲ ਸੀ ਤੇ ਬਾਅਦ ਵਿੱਚ ਸ਼ਾਮ ਨੂੰ ਰਾਇਆ ਵੀ ਚਲੋ ਕਿੱਦਾਂ ਵੀ ਤੇ ਚਲੋ ਵਾਹਿਗੁਰੂ ਨੇ ਸੁਣੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜੀ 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 ਚਲੋ ਥੈਂਕ ਯੂ ਵੈਰੀ ਮਚ ਤੁਹਾਡੇ ਜਿਹੜੇ ਦੋਨਾਂ ਦਾ ਸੋ ਬਾਕੀ ਐਵਰੀਥਿੰਗ ਇਜ਼ ਗੁੱਡ ਤੁਹਾਨੂੰ ਲੈਟਰ ਮਿਲ ਜਾਏਗਾ ਸੋ ਆਪਣਾ ਕਰਕੇ ਆਪਣਾ ਤਿਆਰੀ ਕਰੋ ਠੀਕ ਹੈ ਜੀ ਹਾਂਜੀ ਠੀਕ ਹੈ ਸਰ ਕੋਈ ਗੱਲ ਨਹੀਂ ਮੈਂ ਸਕਰੀਨ ਤੇ ਨਾਲ ਗੱਲ ਕਰਾਂ ਤੁਸੀਂ ਕਰ ਦਿਓ ਤੇ ਫਿਰ ਮੈਂ ਕਰ ਲੈਂਦਾ